अस्सलाम वालेकुम, सत श्री अकाल जी। मैं तुहाडा वीर भुपिंदर सिंह लवली, मेरे नाल ने नासर ढिल्लों जी। तो अज असी तुहानू लैके जा रहे हैं जी बहावल नगर दे एक पिंड 43 3R, जो कि पिंड डारां वाले दे बिल्कुल ही करीब है। इस पिंड की फरमाइश वीर हरजीत सिंह ने की है, जो कि चढ़दे पंजाब तो एक यूट्यूब चैनल धरती देश पंजाब दी दे नाम नाल चलाउंदे हन। वीर हरजीत सिंह ने जदों एक बजुर्ग करमचंद का इंटरव्यू किया तो उस विच उन्होंने दसिया कि किस तरह 1947 दे वेले जदों वंड होई उजाड़ा पिया तो वह अपने पिंड 43 3R दे विच ही रह गए सन। फिर बाद दे विच उतों दे लोकां ने उन्हां नाल किस तरह का बर्ताव किया, 8 साल बाद किस तरह अपने पिंड दोबारा वापस परते है, सारा कुछ तुसी इन्हां दी इंटरव्यू दे विच सुन सकते हो। बल्कि वीर हरजीत सिंह बहुत अच्छी वीडियोज़ बनाते हैं, तुसी इन्हां नूं जरूर सुनिया करो। सो आओ हुण पहले बजुर्गां नूं सुनदे हां कि बजुर्गां दी की कहानी है। जिहड़ा पाकिस्तान वाला पिंड है ना, उहदा की नां सीगा पिंड दा? 43 चक। जिला किहड़ा सीगा? ਜਿਹੜਾ ਦਾ ਬਹਾਵਲਪੁਰ ਦਾ ਹੀ, ਬਹਾਵਲ ਨਗਰ ਜਿਹੜਾ ਹੈ ਨਾ। ਫਿਰ ਸੌ ਜਾਈ ਹੈ ਨਾ ਅਤੇ ਕੱਪੜਾ ਝਾੜੀ ਜਾਣਾ। ਅੱਛਾ ਜੀ, ਹਨੇਰੀਆਂ ਹੀ ਆਉਂਦੀਆਂ ਸੀਗੀਆਂ? ਹਨੇਰੀ ਵਗਦੀ ਹਟਦੀ ਹੀ ਨਹੀਂ। ਹਾਂ ਹਾਂ। ਅੱਛਾ ਬਾਬਾ ਜੀ, ਜਿਹੜਾ ਪਿੰਡ ਤੁਹਾਡਾ ਸੀਗਾ ਨਾ, ਉੱਥੇ ਜਿਹੜੇ ਚੌਧਰੀ ਬੰਦੇ ਸੀਗੇ, ਹਾਂ, ਉਹ ਨਾਂ ਦੱਸਿਓ ਉਹਨਾਂ ਦੇ। ਇੱਕ ਰਹੀਮ ਬਾਗ ਸੀਗਾ, ਇੱਕ ਨੂਰ ਮਾਮਦ ਲੰਬੜਦਾਰ ਸੀਗਾ, ਅਤੇ ਗੁਲਾਮ ਮਾਮਦ 41 ਚੱਕ ਦਾ ਸੀ। ਬਾਬਾ ਜੀ, ਜਿਹੜੇ ਤੁਹਾਡੇ ਉੱਥੇ ਉਹਨਾਂ ਦੇ ਮੁਸਲਮਾਨਾਂ ਦੇ ਹਮ ਉਮਰ ਮੁੰਡੇ ਸੀਗੇ ਜਿਹੜੇ ਤੁਹਾਡੇ ਹਾਣ ਪ੍ਰਵਾਨ ਸੀ, ਉਹਨਾਂ ਦੇ ਨਾਂ ਜ਼ਰੂਰ ਦੱਸਿਓ। ਗੁਲਾਮ ਰਸੂਲ ਛੋਟੇ ਦਾ, ਫਿਰ ਯੂਸਫ ਅਲੀ, ਨਵਾਬ ਅਲੀ, ਇਬਰਾਹੀਮ। ਜਦੋਂ 47 ਆਈ ਆ, ਫਿਰ ਕਿੱਦਾਂ ਉੱਠੇ ਕਿੱਦਾਂ ਫਿਰ ਉੱਥੋਂ? ਨਹੀਂ ਤਾਂ 30 ਸਾਲ ਦੀ ਕਮਾਈ ਮੇਰੀ ਉੱਥੇ ਹੀ ਸੀ, ਮੈਂ ਇਕੱਲਾ ਹੀ ਸੀ। ਤੁਸੀਂ ਇਕੱਲੇ ਹੀ ਉੱਥੇ ਰਹਿ ਗਏ ਹੈ ਨਾ? ਇਕੱਲੇ ਹੀ। ਅੱਛਾ ਬਾਬਾ ਜੀ, ਤੁਸੀਂ ਦੱਸਿਆ ਕਿੰਨਾ ਚਿਰ ਰਹੇ ਫਿਰ ਉੱਥੇ? ਮੈਂ ਤਕੜਾ ਹੀ ਉੱਥੇ ਹੋਇਆ। 47 ਜਦੋਂ ਮਤਲਬ ਵੰਡ ਹੋ ਗਈ ਆ, ਉਹ ਤੋਂ ਕਿੰਨਾ ਚਿਰ ਉੱਥੇ ਰਹੇ ਫਿਰ? ਮੈਂ ਉੱਥੇ ਰਿਹਾ 6-7 ਸਾਲ। ਉਹ ਤੋਂ ਬਾਅਦ 6-7 ਸਾਲ? ਹਾਂ। ਤਾਂ ਕਿਸੇ ਨੇ ਕਿਹਾ ਨਹੀਂ ਕੁਛ ਵੀ ਇਹ ਜਿਹੜੇ ਹੈਗੇ ਆ ਹਿੰਦੂ ਇੱਥੇ ਰਹਿ ਗਿਆ ਸਾਡੇ ਕੋਲ? ਨਹੀਂ, ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਸੀ। ਹਾਂ, ਕਰਮਚੰਦ ਮੇਰਾ ਨਾਂ ਸੀ। ਹਾਂ, ਕਰਮਦੀਨ ਮੈਨੂੰ ਸਾਦੇ ਸੀ। ਅੱਛਾ ਜੀ, ਜਾਂ ਸੀਰ ਸੱਦਣਾ। ਹਾਂ, ਬਸ ਹੋਰ ਕੁਝ ਨਹੀਂ। ਅੱਛਾ, ਕਰਮਦੀਨ ਨਾਂ ਤੁਹਾਡਾ ਰੱਖਤਾ ਜੀ ਉੱਥੇ? ਹਾਂ, ਕਰਮਚੰਦ ਤੋਂ ਕਰਮਦੀਨ। ਹਾਂ, ਮਤਲਬ ਜਿੱਦਾਂ ਕਹਿ ਲਓ ਵੀ ਪੁੱਤਾਂ ਵਾਂਗੂ ਉਹਨਾਂ ਨੇ ਪਾਲ ਕੇ ਰੱਖਿਆ ਸੀ ਤੁਹਾਨੂੰ? ਲੈ, ਉਹ ਕਹਿੰਦੀ ਸੀ ਬੁੜੀ, 5 ਪੁੱਤ ਮੇਰੇ ਆ, ਪੰਜਾਂ ਨੂੰ ਕੋਈ ਉਂਗਲੀ ਲਾ ਜੂ ਤੇ ਇਹਨੂੰ ਲਾ ਸਕਦਾ? ਵਾਹ ਜੀ ਵਾਹ। ਨਹੀਂ ਤਾਂ ਲਾ ਨਹੀਂ ਸਕਦਾ ਕੋਈ। ਮੈਂ ਉਹਦੇ ਸਿਰ 'ਤੇ ਰਿਹਾ। ਜਿਹੜੇ ਤੁਹਾਡੇ ਪਿਆਰ ਵਾਲੇ ਬੰਦੇ ਸੀਗੇ ਉਹ? ਮੈਂ ਤਾਂ ਡਰਾ ਨੂਰ ਮੁਹੰਮਦ ਸੀਗਾ। ਨੂਰ ਮੁਹੰਮਦ ਹਨਾ, ਉਹਦੇ 4 ਲੜਕੇ ਸੀਗੇ ਹਨਾ, ਉਹ 6 ਭਰਾ ਸੀ। 6 ਸੀਗੇ, ਉਹ ਦੱਸਦੇ ਆ ਵੀ 7ਵਾਂ ਤੁਹਾਨੂੰ ਬਣਾਇਆ ਸੀਗਾ? ਮੈਂ ਪਿੰਡ ਛੋਟੀ 43 'ਚ ਰਹਿੰਦਾ ਸੀ। ਹਾਂ, ਉਹ ਵੱਡੀ 43 ਦੇ, ਮਤਲਬ ਤੁਹਾਡੇ ਨਾਲ ਪਿਆਰ ਸੀ ਉਹਨਾਂ? ਪਿਆਰ ਤਾਂ ਹੈਗਾ ਬਹੁਤ। ਇਹ ਹੁਣ ਬਾਬਾ ਜਿਹੜੀ ਵੀਡੀਓ ਤੁਹਾਡੀ ਬਣਾਈ ਆ, ਇਹ ਤੁਹਾਡੇ ਪਿੰਡ ਤੱਕ ਪਹੁੰਚਣੀ ਆ। ਉਹ ਨੂਰ ਮੁਹੰਮਦ ਜਦੋਂ ਪੂਰੇ ਹੋ ਗਏ ਹੋਊਗੇ ਨਾ, ਉਹਨਾਂ ਦੇ ਲੜਕਿਆਂ ਤੱਕ ਪੋਤਿਆਂ ਤੱਕ ਵੀਡੀਓ ਜਾਊਗੀ, ਵੀ ਉਹਨਾਂ ਨੂੰ ਸੁਨੇਹਾ ਲਾਓ ਵੀ ਮੈਂ ਭਾਈ ਹੈਗਾ, ਤੇ ਗੱਲ ਕਰਨੀ ਚਾਹੁੰਦੇ ਉਹਨਾਂ ਨਾਲ? ਗੱਲ ਕਰਨੀ ਹੈ, ਗੱਲ ਕਰਾ। ਹਾਂ, ਕਰਾ ਦਾਂਗੇ। 65 ਸਾਲ ਤੁਹਾਨੂੰ ਹੋ ਗਏ ਹੋਣੇ, ਘੱਟੋ ਘੱਟ 65-67 ਸਾਲ ਵੀ ਉਹਨਾਂ ਨੂੰ ਛੱਡਿਆ ਨੂੰ ਹਨਾ। ਹਾਂ, ਤੁਹਾਡਾ ਦਿਲ ਕਰਦਾ ਉਹਨਾਂ ਨਾਲ ਮਿਲਣ ਨੂੰ, ਗੱਲਬਾਤ ਕਰਨ ਨੂੰ? ਮੈਂ ਕਹਿੰਦਾ ਦਿਲ ਤਾਂ ਕਰਦਾ। ਹਾਂ, ਪਰ ਹੁਣ ਜਾਮੇ ਕਿਹੜੇ ਤਰੀਕੇ ਨੇ? ਬਹਾਵਲ ਨਗਰ ਦਾ ਇਹ ਇਲਾਕਾ ਭਾਰਤ ਪਾਕਿਸਤਾਨ ਬਾਰਡਰ ਦੇ ਬਿਲਕੁਲ ਕਰੀਬ ਹੈ, ਔਰ ਇਸ ਦੇ ਕਰੀਬ ਹੀ ਭਾਰਤ ਦਾ ਸੂਬਾ ਰਾਜਸਥਾਨ ਦੇ ਸ਼ਹਿਰ ਗੰਗਾਨਗਰ ਅਤੇ ਬੀਕਾਨਗਰ ਵੀ ਇਸ ਪਿੰਡ ਦੇ ਕਰੀਬ ਹੀ ਹਨ। ਵੰਡ ਤੋਂ ਪਹਿਲਾਂ ਇਹ ਰਿਆਸਤ ਜਿਹੜੀ ਹੈ ਬਹਾਵਲਪੁਰ ਦਾ ਹਿੱਸਾ ਸੀ। 19ਵੀਂ ਸਦੀ ਤੋਂ ਪਹਿਲਾਂ ਇਹ ਸਾਰਾ ਇਲਾਕਾ ਬਹੁਤ ਜ਼ਿਆਦਾ ਰੇਤਲਾ ਇਲਾਕਾ ਸੀ, ਪਰ 19ਵੀਂ ਸਦੀ ਦੇ ਦੂਸਰੇ ਅਤੇ ਤੀਸਰੇ ਦਹਾਕੇ ਦੇ ਵਿੱਚ ਇਸ ਇਲਾਕੇ ਨੂੰ ਜਿਹੜਾ ਹੈ ਨਹਿਰਾਂ ਰਾਹੀਂ ਵਸਾਇਆ ਗਿਆ। ਇੱਥੇ ਆਪਾਸ਼ੀ ਸ਼ੁਰੂ ਹੋਈ, ਐਗਰੀਕਲਚਰ ਸ਼ੁਰੂ ਹੋਇਆ, ਜ਼ਰਾਤ ਜਿਹੜੀ ਹੈ ਉਸ ਤੋਂ ਬਾਅਦ ਇੱਥੇ ਸ਼ੁਰੂ ਹੋਈ। ਸਾਡਾ ਇਹ ਸਫ਼ਰ ਲਗਭਗ 350 ਕਿਲੋਮੀਟਰ ਦਾ ਸੀ, ਜੋ ਲਗਭਗ ਅਸੀਂ 7 ਘੰਟਿਆਂ ਦੇ ਵਿੱਚ ਇਸ ਨੂੰ ਮੁਕੰਮਲ ਕੀਤਾ, ਔਰ ਅਸੀਂ ਇਸ ਸਫ਼ਰ ਦੇ ਵਿੱਚ ਬਹੁਤ ਜ਼ਿਆਦਾ ਆਨੰਦ ਕੀਤਾ, ਇੰਜੋਏ ਕੀਤਾ, ਬਹੁਤ ਮਜ਼ੇ ਲਏ, ਕਿਉਂਕਿ ਅਸੀਂ ਪੰਜਾਬ ਦਾ ਪੁਰਾਣਾ ਵਸੇਬ ਵੇਖਿਆ, ਜਿਸ ਨਾਲ ਸਾਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਹਾਂ।
ਸਾਡੇ ਪੰਜਾਬੀ ਨੇ ਸਬ ਕੰਟੀਨੈਂਟ ਬਰਸਕੀਰ ਵਿੱਚ ਪ੍ਰਮੋਟ ਕਰਨ ਵਾਲੇ ਸਰਦਾਰ ਨਾਸਰ ਢਿੱਲੂ ਫਰੋਮ ਫੈਸਲਾਬਾਦ ਸਰਦਾਰ ਭੁਪਿੰਦਰ ਸਿੰਘ ਲਵਲੀ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੀ ਇਸ ਸਰਜ਼ਮੀਨ ਤੇ ਤਸ਼ਰੀਫ ਲਾਏ ਹੋ। सानू इत्थे साडे बहुत ही प्यारे वीर सरदार मुहम्मद बाबर जमान ढिल्लों अते प्रोफेसर सैफ अली चीमा साहब अते इन्हां दे नाल सरदार मुहम्मद इम्तियाज़ अते इन्हां दे साथियां ने बहुत वधिया तरीके नाल सानू वेलकम कीता अते नाल दे पिंड 41-3 यार्ड दे विच सानू बल्द रेस भी विखाई। असी इत्थे खूब इंजॉय कीता, सानू पुराना पंजाब दा वसीर देखण नू मिलिया, कुछ गल्लां बातां भी सांझी असी लोकां दे नाल कीती। फिर सानू यह दोस्त सानू 43-3 आर दे विच लै के गए ते सानू इस इलाके दे पानी दे मसलियां दे बारे भी दस्या। असी सुन के बड़ा हैरान होए कि इन्हां इलाकियां दे विच दो दो तीन तीन महीने बाद पानी आंदा है अते फिर इस पानी नू यह लोग किस तरह सेव करदे ने, किस तरह बचाउंदे ने और फिर इहदा इस्तेमाल किस तरह कीता जांदा है। अज दो महीनों बाद इतने पानी आया है, पानी की बड़ी लोगों इतने तकलीफ है और इस तरह पानी इतने स्टोर होता है और तुम जो पाइप लगे ने वेख रहे हो कि इस तरह इतों घर का पानी जाता है। ਤੁਹਾਡੀ ਰਾਜਸਥਾਨ ਜਿਹੜੇ ਚੜ੍ਹਦੇ ਪਾਸੇ ਲੋਕ ਵੇਖਣਦੇ ਉਹਨਾਂ ਨੂੰ ਮੈਂ ਦੱਸਦਾ ਜਾਵਾਂ ਕਿ ਰਾਜਸਥਾਨ ਸਾਡੇ ਤੋਂ ਕੋਈ ਜ਼ਿਆਦਾ ਦੂਰ ਨਹੀਂ ਹੈ। ਬਾਰਡਰ ਇੱਥੋਂ ਕਿੰਨਾ ਕੁ ਹੋਏਗਾ? ਬਾਰਡਰ ਇੱਥੋਂ ਹੋਏਗਾ ਮੈਕਸੀਮਮ 40 ਕਿਲੋਮੀਟਰ। ਹਾਂ, 40 ਕਿਲੋਮੀਟਰ ਦੂਰੀ 'ਤੇ ਹਾਂ ਅਤੇ ਬੀਕਾਨੇਰ ਲਾ ਲਓ ਕਿ 80 ਕਿਲੋਮੀਟਰ ਜਾਂ 100 ਕਿਲੋਮੀਟਰ ਇੱਥੋਂ ਹੋਣਾ। ਅਤੇ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਕਰਮਚੰਦ ਨੇ ਨਾਮ ਲਏ ਸੀ ਜਿਨ੍ਹਾਂ ਨੇ 47 ਦੇ ਵਿੱਚ ਬਹੁਤ ਵਧੀਆ ਵਰਤਾਓ ਕੀਤਾ, ਉਹਨੂੰ ਰੱਖਿਆ ਆਪਣੇ ਪਿੰਡ ਦੇ ਵਿੱਚ, ਉਹਨਾਂ ਬਜ਼ੁਰਗਾਂ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜੇ ਇਸ ਪਾਸੇ ਵੀ ਸਾਨੂੰ ਉਹ ਕਹਾਣੀ ਦੱਸਣ ਕਿ ਕਿਸ ਤਰ੍ਹਾਂ ਕਰਮਚੰਦ ਇੱਥੇ ਰਹਿ ਗਿਆ ਸੀ, ਪੁਰਾਣਾ ਵਸੇਬ ਕਿਸ ਤਰ੍ਹਾਂ ਦਾ ਸੀ, ਸਾਰੀ ਗੱਲਬਾਤ ਕਰਦੇ ਹਾਂ। ਆਓ ਜੀ ਚੱਲਦੇ ਹਾਂ। ਬਹਾਵਲ ਨਗਰ ਦਾ ਜਿਹੜਾ ਇਲਾਕਾ ਹੈ ਇੱਥੇ ਕੌਣ ਕੌਣ ਵਸੇਬ ਕਿਸ ਤਰ੍ਹਾਂ ਸੀ, ਬਾਹਰ ਇਹਨੂੰ ਕਿਹੜੀ ਪੈਂਦੀ ਹੈ ਔਰ ਬਜ਼ੁਰਗਾਂ ਕੋਲ ਹੋਰ ਬਹੁਤ ਸਾਰੀਆਂ ਗੱਲਾਂ ਪੁੱਛਾਂਗੇ। ਬਾਬਾ ਜੀ ਕੀ ਹਾਲ ਚਾਲ ਹੈ? ਅੱਲਾਹ ਤਾਲਾ ਦਾ ਕਰਮ ਜਨਾਬ। ਤਬੀਅਤ ਸੇ ਠੀਕ ਹੈ ਤੁਹਾਡੀ? ਸਰਹਾਨ ਅੱਲਾਹ ਤੁਰੇ ਫਿਰਦੇ ਹਾਂ। ਨਾਂ ਕੀ ਤੁਹਾਡਾ? ਤਾਜ ਮੁਹੰਮਦ। ਤਾਜ ਮੁਹੰਮਦ। ਤੁਹਾਡੇ ਵਾਲਦ ਸਾਹਿਬ ਦਾ? ਗੁਲਾਮ ਮੁਹੰਮਦ। ਦਾਦਾ ਜੀ ਦਾ ਨਾਮ ਚੇਤੇ ਹੈ? ਅਲੀ ਬਖਸ਼। ਅਲੀ ਬਖਸ਼। ਅੱਛਾ ਬਜ਼ੁਰਗੋ, ਇਹ ਪਿੰਡ ਜਿਹੜਾ 43-3 ਹੈਗਾ ਜੀ, ਇਹ ਕਿਹੜੇ ਬਾਰ ਦੇ ਵਿੱਚ ਪਿੰਡ ਪੈਂਦੇ ਆ, ਕੋਈ ਇਸ ਚੀਜ਼ ਦਾ ਪਤਾ ਹੈ? ਇਹ ਤਕਰੀਬਨ 1927 'ਚ ਆਬਾਦ ਹੋਇਆ। 1927 'ਚ ਆਬਾਦ ਹੋਈ ਸੀ, ਸਹੀ। ਅੱਛਾ, ਇਹ ਹੁਣ ਤਾਂ ਮਤਲਬ ਕਾਫੀ ਇੱਥੇ ਐਗਰੀਕਲਚਰ ਬਹੁਤ ਅੱਛਾ ਹੈ, ਜ਼ਰਾਤ ਬੜੀ ਚੰਗੀ ਹੈ। ਅੱਜ ਤੋਂ 70 ਸਾਲ ਪਹਿਲੇ ਤੁਸੀਂ ਬਚਪਨ ਦੇ ਵਿੱਚ, ਇਹ ਇਲਾਕਾ ਕਿੱਦਾਂ ਦਾ ਸੀਗਾ? ਇਹ ਟਿੱਬੇ ਸੀਗੇ, ਟਿੱਬੇ 'ਤੇ ਬੰਦਾ ਖੜਾ ਹੋਵੇ ਤਾਂ ਚੱਕ ਦੇ ਬੰਦੇ ਸਿਰ ਦੇ ਦਿਸਦੇ ਹੁੰਦੇ ਸੀ। ਅੱਛਾ। ਇੰਨੇ ਉੱਚੇ ਉੱਚੇ ਟਿੱਬੇ ਸੀ, ਹਨੇਰੀਆਂ ਇੰਨੀਆਂ ਚੱਲਣੀਆਂ ਜਿਨ੍ਹਾਂ ਦਾ ਹਿਸਾਬ ਕੋਈ ਨਾ, ਹਨੇਰੀਆਂ ਚੱਲੀ ਟਿੱਬੇ ਉਡਾ ਉਡਾ ਕੇ ਹਵਾ ਨੇ ਨੀਵੀਂ ਜਗ੍ਹਾ 'ਤੇ ਰੇਤ ਛਿੜ ਦਿੱਤੀ, ਉਹ ਵੀ ਆਬਾਦ ਹੋ ਗਏ, ਉਹ ਟਿੱਬੇ ਸੀ ਉਹ ਵੀ ਆਬਾਦ ਹੋ ਗਏ। ਅੱਛਾ ਅੱਛਾ ਬਜ਼ੁਰਗੋ, ਹੁਣ ਇਸ ਵੇਲੇ ਤੁਹਾਡੀ ਉਮਰ ਕਿੰਨੀ ਕੁ ਹੈਗੀ ਹੈ? ਮੇਰੀ ਉਮਰ ਤਕਰੀਬਨ 93-94 ਹੈ। ਯਾਨੀ ਕਿ ਜਦੋਂ ਵੰਡ ਹੋਈ ਹੈ 20 ਸਾਲ ਤੁਹਾਡੀ ਉਮਰ ਹੈ? ਉਦੋਂ ਮੇਰੀ 18-19 ਸਾਲ ਉਮਰ ਸੀ ਜਦੋਂ ਪਾਕਿਸਤਾਨ ਬਣਿਆ। ਅੱਛਾ। ਉਦੋਂ ਮੈਂ 7ਵੀਂ ਦਾ ਇਮਤਿਹਾਨ ਦੇ ਲਿਆਇਆ ਸੀ। ਸਹੀ ਸਹੀ। ਕਿਹੜੇ ਸਕੂਲ 'ਚ? ਇਹ ਚੱਕ ਵਾਲੇ ਸਕੂਲ 'ਚ। ਚੱਕ ਵਾਲਾ। ਇਹ ਤੁਹਾਡੇ ਪਿੰਡ ਦੇ ਵਿੱਚ ਹਿੰਦੂ ਜਾਂ ਸਿੱਖ ਕਮਿਊਨਿਟੀ ਹੈਗੀ ਸੀਗੀ? ਸਿੱਖ ਨਹੀਂ ਸੀਗੇ ਇੱਥੇ, ਇੱਕ ਹਿੰਦੂ ਟੱਬਰ ਸੀਗੇ, ਇੱਕ ਸੀਗਾ ਸੁਨਿਆਰਾ ਹਰੀ ਰਾਮ ਸੀ ਉਹਦਾ ਨਾਂ, ਹਰੀ ਰਾਮ। ਇੱਕ ਹੋਰ ਦੁਕਾਨਦਾਰ ਸੀਗੇ, ਉਹਨਾਂ ਦੀ ਦੁਕਾਨ ਵਪਾਰ ਕਰਦੇ ਸੀ ਜਿਣਸਾਂ ਦਾ, ਉਹ ਦੁਕਾਨਦਾਰੀ ਕਰਦੇ ਸੀ, ਉਹਦਾ ਨਾਂ ਸੀਗਾ ਫਕੀਰ ਚੰਦ। ਉਹਦਾ ਭਰਾ ਸੀ ਸਰੂਪ। ਅਤੇ ਇਸੇ ਤਰ੍ਹਾਂ ਇੱਕ ਹੋਰ ਘਰ ਸੀਗਾ, ਉਹ ਮਾਸਟਰ ਹੈੱਡ ਮਾਸਟਰ ਸੀ ਚੱਕ ਸਕੂਲ ਦਾ। ਅੱਛਾ। ਉਹਦੇ ਕੋਲ ਅਸੀਂ ਪੜ੍ਹੇ ਹਾਂ, ਤਾਂ ਉਹਦਾ ਵੀ ਨਾਂ, ਉਹਦਾ ਨਾਂ ਸੀ ਕੁੰਦਨ ਲਾਲ। ਸਹੀ। ਉਹਦੇ ਕੋਲ ਅਸੀਂ ਪੜ੍ਹੇ ਹਾਂ। ਜਦੋਂ ਉਹ ਫਿਰ ਮੁਸਲਮਾਨ ਵੀ ਹੋ ਗਿਆ, ਮੁਸਲਮਾਨ ਹੋ ਕੇ ਫਿਰ ਥੋੜ੍ਹਾ ਚਿਰ ਰਹਿ ਕੇ ਫਿਰ ਉਹ ਸੁਰਗੋਦੇ ਚਲਾ ਗਿਆ, ਮੁੜ ਕੇ ਸਾਨੂੰ ਨਹੀਂ ਪਤਾ ਵੀ ਉਹ ਕਿੱਥੇ ਗਿਆ। ਕੁੰਦਨ ਲਾਲ ਦੀ ਗੱਲ ਦੱਸ? ਕੁੰਦਨ ਲਾਲ ਦੀ। ਅੱਛਾ।
ਅੱਛਾ ਇੱਕ ਹੋਰ ਵੀ ਮੁੰਡੇ ਦੀ ਕਹਾਣੀ ਕੁਛ ਦਿਨ ਪਹਿਲੇ ਸਾਹਮਣੇ ਆਈ ਹੈ ਤੇ ਉਹ ਇੱਕ ਮੁੰਡਾ ਵੀ ਕੋਈ ਤੁਹਾਡੇ ਹਾਣ ਦਾ ਮੁੰਡਾ ਹੀ ਹੋਣਾ ਵਾ ਉਹ ਵੀ 47 ਜਿੱਥੇ ਰਹਿ ਗਿਆ ਸੀ ਜਦ 47 ਜਦੋਂ ਹੋਇਆ ਨਾ ਉਦੋਂ ਮੈਂ ਚੱਕ ਨਹੀਂ ਲਿਆ ਮੈਨੂੰ ਮੇਰਾ ਉਸਤਾਦ ਲੈ ਗਿਆ ਕੰਮ ਸਿਖਾਉਣ ਵਾਸਤੇ ਮੈਂ 6-7 ਸਾਲ ਬਾਅਦ ਆਇਆ ਫਿਰ ਮੁੜ ਕੇ ਅੱਛਾ ਹਾਂਜੀ ਅੱਛਾ ਵੈਸੇ 47 ਤੋਂ ਪਹਿਲੇ ਦੀ ਜੇ ਗੱਲ ਕਰੀਏ ਇੱਥੇ 2-4 ਘਰ ਜਿਹੜੇ ਹੈਗੇ ਸੀ ਉਹਨਾਂ ਨਾਲ ਵਸੇਬ ਕਿਸ ਤਰ੍ਹਾਂ ਦਾ ਸੀ ਉਹਨਾਂ ਦਾ ਵਸੇਬ ਆ ਵੀ ਸਲੂਕ ਨਾਲ ਰਹਿੰਦੇ ਸੀ ਕੋਈ ਲੜਾਈ ਝਗੜਾ ਨਹੀਂ ਸੀ ਹੁੰਦਾ ਆਰਾਮ ਨਾਲ ਆਪਣਾ ਕਾਰੋਬਾਰ ਕਰਨ ਵਾਲੇ ਕੰਮ ਕਰਨਾ ਸ਼ਾਮ ਨੂੰ ਘੜੀ ਬਹਿ ਲੈਣਾ 43R ਤੋਂ ਇਲਾਵਾ ਇੱਥੇ ਲਾਗੇ ਲਾਗੇ ਪਿੰਡ ਕਿਹੜੇ ਕਿਹੜੇ ਨੇ ਸਾਡੇ ਲਾਗੇ ਇੱਕ ਸਤਚੱਕ ਸਿਕਸਾਰ ਆ ਇੱਧਰ 41R ਆ ਇੱਧਰ 35R ਉਹਦੇ ਨਾਲ ਹੀ ਆ ਸਾਈਡ ਦੇ 34R ਆ ਛੋਟਾ ਪਿੰਡ ਤੋਂ ਬਾਅਦ ਵਿੱਚ ਆਬਾਦ ਹੋਇਆ ਸੀ 43 ਆਬਾਦ ਨਾਲ ਹੀ ਛੋਟਾ 43 ਵੀ ਹੈਗਾ ਛੋਟਾ 43 ਬਾਅਦ ਜਵਾਬ ਹੋਇਆ ਮੇਰਾ ਖਿਆਲ ਹੈ ਉਹ ਜਿਹੜਾ ਮੈਂ ਜਿਹਨਾਂ ਦੀ ਗੱਲ ਕਰ ਰਿਹਾ ਉਹ ਛੋਟੇ 43 ਦਾ ਸੀਗਾ ਮੁੰਡਾ ਜਿਹੜਾ ਇੱਕ ਰਹਿ ਗਿਆ ਸੀ ਅੱਛਾ ਉਹਦੇ ਬਾਰੇ ਕੋਈ ਪਤਾ ਹੈ ਕੋਈ ਮੁੰਡਾ ਨਹੀਂ ਮੈਂ ਫਿਰ ਜਦੋਂ ਚਲਾ ਗਿਆ ਨਾ ਇੱਥੋਂ ਪਾਕਿਸਤਾਨ ਜੋ ਬਣੇ ਦੇ ਪਾਕਿਸਤਾਨ ਬਣ ਦੇ ਇੱਕ ਸਾਲ ਬਾਅਦ ਮੈਨੂੰ ਉਸਤਾਦ ਮੇਰਾ ਲੈ ਗਿਆ ਕੰਮ ਸਿਖਾਉਣ ਵਾਸਤੇ ਮੈਂ 6-7 ਸਾਲ ਬਾਅਦ ਆਇਆ ਮੁੜ ਕੇ ਮੈਨੂੰ ਕੋਈ ਨਹੀਂ ਇੱਥੇ ਦਾ ਪਤਾ ਕਰਮਚੰਦ ਉਹਦਾ ਨਾਂ ਸੀਗਾ ਹਾਂਜੀ ਕੋਈ ਨਾਮ ਇਸ ਤਰ੍ਹਾਂ ਦਾ ਸੁਣਿਆ ਤਾਂ ਹੈ ਸੁਣਿਆ ਹੈ ਹਾਂ ਕਿ ਕਰਮਚੰਦ ਮੁੰਡਾ ਕਰਮਚੰਦ ਮੁੰਡਾ ਸੀ ਅਤੇ ਕਮਾਲ ਦੀਨ ਕੇ ਕੀ ਸਦਾਉਂਦਾ ਸੀ ਆਪਣੇ ਆਪ ਨੂੰ ਕਰਮਦੀਨ ਅੱਛਾ ਅੱਛਾ ਬਿਲਕੁਲ ਬਿਲਕੁਲ ਸਹੀ ਅੱਛਾ ਲਾਗੇ ਲਾਗੇ ਪਿੰਡਾਂ 'ਚ ਹੋਰ ਸਿੱਖ ਹੈਗੇ ਸੀਗੇ ਜਾਂ ਹਿੰਦੂ ਹੈਗੇ ਸੀਗੇ ਸਿੱਖ ਹਿੰਦੂ ਸਿੰਧੂ ਹੈਗੇ ਸੀਗੇ ਸਿੱਖ ਬਹੁਤ ਘੱਟ ਸੀਗੇ ਦੂਰ ਕਿਤੇ ਚੱਕਣ ਸੀਗੇ ਅੱਛਾ ਤੁਹਾਨੂੰ ਜ਼ਿਲ੍ਹਾ ਕਿਹੜਾ ਲੱਗਦਾ ਵਾ ਬਹਾਵਲ ਨਗਰ ਤਹਿਸੀਲ ਹਰੂਨਾਬਾਦ ਅਤੇ ਵੱਡਾ ਪਿੰਡ ਤੁਹਾਨੂੰ ਇੱਥੇ ਕਿਹੜਾ ਲੱਗਦਾ ਵੱਡਾ ਪਿੰਡ ਹੈ ਹੀ ਆਪਣਾ ਜਾਂ ਡਾਰਾਂ ਵਾਲਾ ਸਹੀ ਅੱਛਾ ਡਾਰਾਂ ਵਾਲਾ 'ਚ ਵੀ ਹੈਗੇ ਸੀ ਹਿੰਦੂ ਸਿੱਖ ਹਾਂ ਡਾਰਾਂ 'ਚ ਵੀ ਹੈਗੇ ਸੀ ਸਹੀ ਅੱਛਾ ਸਕੂਲ ਤੁਸੀਂ ਜਿੱਥੇ ਪੜ੍ਹੇ ਹੋ ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਮੁੰਡੇ ਹਿੰਦੂਆਂ ਸਿੱਖਾਂ ਦੇ ਮੁੰਡੇ ਹੈਗੇ ਸੀ ਹਿੰਦੂਆਂ ਦੇ ਹੈਗੇ ਸੀਗੇ ਸਿੱਖਾਂ ਦੇ ਵੀ ਨਹੀਂ ਸਿੱਖਾਂ ਦੇ ਨਹੀਂ ਸੀ ਇੱਥੇ ਅੱਛਾ ਹਿੰਦੂਆਂ ਦੇ ਹੈਗੇ ਸੀ ਉਹ ਵੀ ਪਿੰਡ ਆਏ ਹਿੰਦੂਆਂ ਜਿਹੜੇ ਦੁਕਾਨਦਾਰ ਸੀ ਆਪਣੇ ਬੱਸਦੇ ਸੀ ਉਹ ਇਹਨਾਂ ਦੇ ਮੁੰਡੇ ਸੀ ਅੱਛਾ ਤੇ ਕਿਹੜੇ ਕਿਹੜੇ ਮੁੰਡੇ ਤੁਹਾਡੇ ਨਾਲ ਪੜ੍ਹਦੇ ਸੀ ਕੋਈ ਨਾਮ ਇੱਕ ਦਾ ਨਾਮ ਹੈਗਾ ਸਰੂਪ ਅੱਛਾ ਤੇ ਇੱਕ ਦਾ ਨਾਮ ਹੈਗਾ ਹਰੀ ਰਾਮ ਅੱਛਾ ਬਸ ਇਹ 2 ਮੁੰਡੇ ਸਾਡੇ ਨਾਲ ਪੜ੍ਹਦੇ ਸੀ ਇੱਥੇ ਨੂਰ ਮੁਹੰਮਦ ਕੋਈ ਲੰਬਰਦਾਰ ਹੈ ਸੀ ਮੇਰਾ ਰਿਸ਼ਤੇਦਾਰ ਸੀ ਤੁਹਾਡੇ ਰਿਸ਼ਤੇਦਾਰ ਸੀ ਅੱਛਾ ਕੋਈ ਉਹਨਾਂ ਦੇ 4-5 ਪੋਤੇ ਸੀ ਉਹ ਉਹਨਾਂ ਨਾਲ ਗੱਲ ਹੋਈ ਚਾਰ ਪੋਤੇ ਸੀ ਸਿਰਫ ਚਾਰ ਪੋਤ ਸੀਗੇ ਅਲੀ ਸ਼ੇਰ ਨੂਰ ਅਨਵਰ ਅਸ਼ਰਫ ਅਸਲਮ ਅੱਛਾ ਅਲੀ ਸ਼ੇਰ ਤਾਂ ਅਸਲਮ ਹੈਗੇ ਆ ਬਾਕੀ ਅੱਲਾ ਅੱਲਾ ਕਰ ਗਏ ਅੱਛਾ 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 ਉਹਨਾਂ ਦੀ ਕਿੰਨੀ ਉਮਰ ਹੈਗੀ ਉਹ ਵੀ ਅਲੀ ਸ਼ੇਰ ਜਿਹੜਾ ਨਾ ਉਹ ਤਕਰੀਬਨ ਮੇਰੀ ਉਮਰ ਦਾ ਹੀ ਹੈ ਤੁਹਾਡੀ ਉਮਰ ਦਾ ਚਲੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਇਹ ਦੱਸੋ ਕਿ ਆਪਣਾ 47 ਦੇ ਵਿੱਚ ਹਾਲਾਤ ਕੀ ਬਣੇ ਘਰ ਉਹਨਾਂ ਨੇ ਕਿੱਦਾਂ ਛੱਡੇ ਲੋਕਾਂ ਨੇ ਘਰ ਉਹਨਾਂ ਲੋਕਾਂ ਨੇ ਛੱਡਿਆ ਜਿਹੜੇ ਦੇ ਸਾਡੇ ਚੱਕਦੇ ਸੀਗੇ ਨਾ ਇਹ ਹੋ ਗਏ ਸੀ ਮੁਸਲਮਾਨ ਅੱਛਾ ਵੀ ਡਰਦੇ ਆ ਵੀ ਡਰ ਵੀ ਮੁਸਲਮਾਨ ਹੋ ਗਏ ਆ ਉਹ ਫਿਰ ਰਾਤ ਨੂੰ ਉਹਨਾਂ ਦਾ ਕਿਤੇ ਟਾਈਮ ਲੱਗਿਆ ਰਾਤੋਂ ਰਾਤ ਸੁੱਤਿਆਂ ਲੋਕਾਂ ਨੂੰ ਛੱਡ ਕੇ ਤੋਂ ਗਏ ਚਲੋ ਜੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਛੱਡਦੇ ਪਾਸੇ ਸਾਡੇ ਬਜ਼ੁਰਗ ਨੇ ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ ਫੋਨ 'ਤੇ ਉਹਨਾਂ ਨਾਲ ਇਹਨਾਂ ਦੀ ਗੱਲਬਾਤ ਇਸ ਕਰਕੇ ਜ਼ਰੂਰੀ ਹੈ ਤਾਂ ਕਿ ਸਾਨੂੰ 47 ਤੋਂ ਪਹਿਲੇ ਕਿਉਂਕਿ ਉਹ ਸ਼ਖਸ ਇੱਥੇ ਰਹਿ ਗਏ ਸੀ ਕਰਮਚੰਦ ਉਹਨਾਂ ਦਾ ਨਾਮ ਸੀ ਔਰ ਕਰਮਚੰਦ ਤੋਂ ਫਿਰ ਕਰਮਦੀਨ ਬਣ ਗਏ ਸੋ ਉਹਨਾਂ ਦੇ ਫੋਨ 'ਤੇ ਆਪਾਂ ਇੰਤਜ਼ਾਰ ਕਰਦੇ ਹਾਂ ਉਹਨਾਂ ਨਾਲ ਇਹਨਾਂ ਦੀ ਗੱਲਬਾਤ ਕਰਾਉਂਦੇ ਹਾਂ ਨਾਲ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਨੂਰ ਮੁਹੰਮਦ ਨੇ ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਔਰ ਉਹਨਾਂ ਦੀ ਕਹਾਣੀ ਜਿਹੜੀ ਹੈ ਉਹ ਮੁਕੰਮਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਹਾਂ ਕਰਮਦੀਨ ਮੈਨੂੰ ਸਾਡੀ ਅੱਛਾ ਜੀ ਜਨ ਸੀਰ ਸਦਨਾ ਹਾਂ ਮਤਲਬ ਜਿੱਦਾਂ ਕਹ ਲਓ ਵੀ ਪੁੱਤਾਂ ਨੂੰ ਉਹਨਾਂ ਨੇ ਪਾਲ ਕੇ ਰੱਖਿਆ ਸੀ ਤੁਹਾਨੂੰ ਮੈਂ ਉਹ ਕਹਿੰਦੀ ਸੀ ਬੁੜੀ ਵੀ 5 ਪੁੱਤ ਮੇਰੇ ਆ ਪੰਜਾਂ ਨੂੰ ਕੋਈ ਉਂਗਲੀ ਲਾ ਜੋ ਤੇ ਨੂੰ ਲਾ ਸਕਦਾ ਨਹੀਂ ਤਾਂ ਲਾ ਨਹੀਂ ਸਕਦਾ ਕੋਈ ਮੈਂ ਉਹਦੇ ਸਿਰ ਤੇ ਦੇ ਰਿਹਾ ਬਜ਼ੁਰਗੋ ਤੁਹਾਡਾ ਨਾਂ ਕੀ ਹੈ ਮੇਰਾ ਨਾਂ ਅਲੀ ਸ਼ੇਰ ਅਲੀ ਸ਼ੇਰ ਤੁਹਾਡੇ ਵਾਲਦ ਸਾਹਿਬ ਦਾ ਨੂਰ ਮੁਹੰਮਦ ਅੱਛਾ ਬਜ਼ੁਰਗੋ ਤੁਹਾਨੂੰ ਪਤਾ ਕਿ ਇੱਕ ਮੁੰਡਾ ਜਿਹੜਾ ਸੀ ਚੜ੍ਹਦੇ ਪਾਸਿਓਂ ਉਹਦਾ ਇੱਕ ਇੰਟਰਵਿਊ ਸਾਹਮਣੇ ਆਇਆ ਵਾ ਉਹਦਾ ਕੋਈ ਤੁਹਾਨੂੰ ਪਤਾ ਕਰਮਚੰਦ ਇੱਥੇ ਕੋਈ ਮੁੰਡਾ ਰਹਿ ਗਿਆ ਸੀ ਤੁਸੀਂ ਨੂਰ ਮੁਹੰਮਦ ਲੰਬਰਦਾਰ ਦੇ ਮੁੰਡੇ ਹੋ ਹਾਂਜੀ ਅੱਛਾ ਹਾਂਜੀ ਕੋਈ ਐਸੀ ਗੱਲ ਸੁਣੀ ਹੋਵੇ ਕਿ ਤੁਹਾਡੇ ਭਰਾ ਕਿਹੜੇ ਕਿਹੜੇ ਕੀ ਨਾਮ ਨੇ ਅਸੀਂ ਅਲੀ ਸ਼ੇਰ ਮੁਹੰਮਦ ਅਨਵਰ ਮੁਹੰਮਦ ਅਸ਼ਰਫ ਅਤੇ ਮੁਹੰਮਦ ਅਸਲਮ ਅੱਛਾ ਚਾਰ ਭਾਈ ਅੱਛਾ ਅਲੀ ਸ਼ੇਰ ਦਾ ਤਾਂ ਉਹਨਾਂ ਨੇ ਨਾਮ ਲਿਆ ਸੀ ਅਤੇ ਅਲੀ ਸ਼ੇਰ
अच्छा तुहानू कोई इस गल का पता है कोई मुंडा तुहाडे घर 6-7 साल रहा होवे या तुहाडे नाल रहा होवे? इन्ना चिर नहीं रहा। अच्छा इन्ना चिर नहीं रहा। सपेंड ते रहा होगा ते रहा, साडे घर नहीं रहा। आहो वो कहना घर नहीं रहा, वो अपने घर रहा। हाँ। लेकिन साथ बड़ा दिता नूर मुहम्मद ने। फिर हूँ पिंड वसद बसेब के नाल तुरना पैंदा। अच्छा अच्छा इतने केड़े केड़े हिंदू रहिंदे सी, कोई नाम चेते? फकीर चंद, बसंत, एक सरूप साहब उन्होंने नाम की भाई सरूप। हाँ उन्होंने भी नाम लिया सरूप का। तकरीबन अच्छा तुम्हारी उम्र उस वेले कितनी सी? 47। मैं तो तेन दस मैं असि उस वे गलों तेड़ों नंगे ही होंगे सी उन्होंने वक्त। अच्छा असि आ गड्डिया के हेठ खेलते सी परले बन्ने जिथे मेरा चौंक घर आतो परले बाजार से मेरे नानक का घर है बहरली वाली साढ़े ना साढ़े बजुर्गों के नानके से। अच्छा उन्होंने गड्डिया हेठ असर कबेले तो ज्यादा तो जोर तो थोड़ा जहा हेठा रौला पै गया 36 सिख पै गया। अच्छा 36 रौलो पै गया 37 पै गया इधरों 47-47 पै गया इदा ही एह रूटीन चलता ईन चला गया। अच्छा असी जो उतों गड्डिया हेठों उठे हाँ तो असं उस नहर से चले गए। अच्छा जल्द असं नहर से गए तो साडा पिंड भी सारा पिंड तकरीबन जेड़े जेड़े हथियार से कोई डांग सोटा है वह भी लैके नहर से चले गए। अच्छा पी एन आन गए तो चलो इतने लड़ पड़ के जो कहो हो है बस यो ही रौला शाम तक सुनते रहे फलाने थान पै गया फलाने थान पै गया गांह तो गांह बस है कोई गल कोई नहीं कोई गल कोई भी नहीं। अच्छा हवा ही है जिम्मे हवा की गल होंगी बस। अच्छा 47 तो पहले वैसे सेब ठीक ठाक सी? हाँ सन 47 तो सेब तो ठीक ठाक सर। अच्छा सही तो सिख कि इलाके रेंगे इतने असी सिख देखा ही नहीं देखा ही नहीं। कहानी जी मुकम्मल करने आए थी ख्वाहिश थी कि मैं अपना पिंड वेखना चाहता लेकिन हुण चूंकि वो मुंडा भेजिया तो पता लगा कि उन्होंने 31 जनवरी डैथ हो गई है मतलब अज तो कोई 20 दिन पहले। सो चलो ए तो हूँ रब का हुक्म आ। हाँ लेकिन वो तुहानू भी मैं सारी इंटरव्यू भेजूँगा वो सारे नाम लेंदे नाल नाल बड़े अच्छे अल्फाजा के तुहाडे वाला साहब नू याद करते सलाम दुआ देंदे सी कि नूर मुहम्मद या उन्होंने बच्चों साडा सलाम दुआ दिओ। चलो जी तुहाडा बहुत बहुत शुक्रिया। आओ जी उन्होंने पिंड वेखते हैं तो शुक्रिया साडे वीर हरजीत सिंह जंडियाला वाले का जिन्हों का एक चैनल हैगा धरती देश पंजाब की वो इस तरह के इंटरव्यूज़ करते रहते हैं। सो आओ इन्हों का पिंड वेखते हैं तो ताकि जोड़े चलो बजुर्गों की तो डैथ हो चुकी है लेकिन जोड़े वो बच्चे ने उन्होंने वो इन इस पिंड जुड़ सकन और कोशिश होएगी कि इन्हें जोड़े बजुर्ग ने वो उन्होंने बच्चों जुड़ सकन। सो आओ चलते हैं इन्हों का पिंड वेखते हैं। धन्यवाद जी।